सतगुरु की जिसनु मत आवे सो सतगुरु माहि समाना एह बाणी जो जियो जाने तिसे अंतर रवे हर नामा बाणी गुरु गुरु बाणी अमृत सारे गुर बाणी कहे सेवक जन मान अर तख गुरु निस्तार बाणी बिरलो विचारसी जेको गुरमुख होए बाणी महापुरख की निज कर वासा होए पैरों महला पंजवां उठत सुखिया बैठत सुखिया पौ नहीं लागे जहां ऐसे बुझिया रखा एक हमारा स्वामी सगल कटा का अंतर जामी रहा सोए अचिंता जाग अचिंता जहां कहां प्रभ तू वरतंता कर सुख वसिया बाहर सुख पाया कहो नानक गुर मंत्र दृढ़ाया कर सुख वसिया बाहर सुख पाया कहो नानक गुर मंत्र दृढ़ाया वाहिगुरु जी का खालसा वाहिगुरु जी की फतेह। इस पावन शब्द दी विचार सिंह साहिब ज्ञानी मान सिंह जी
ਗ੍ਰੰਥੀ ਸਾਹਿਬਾਨ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਆਪ ਜੀ ਨੂੰ ਸਰਵਣ ਕਰਵਾਉਣਗੇ। ਦੋ ਦਿਨ ਦਾ ਉਹਨਾਂ ਦਾ ਸਮਾਂ ਹੈ ਸਾਡੇ ਪਾਸ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ 6 ਤਰੀਕ ਨੂੰ ਹੈ। 5 ਤਰੀਕ ਦੇ ਵਿਸ਼ੇਸ਼ ਕੀਰਤਨ ਸਮਾਗਮ ਸਰੋਵਰ ਦੀ ਪਰਿਕਰਮਾ ਵਿੱਚ ਹੋਣਗੇ। 6 ਤਰੀਕ ਦੇ ਮੁੱਖ ਪੰਡਾਲ ਰਕਾਬਗੰਜ ਸਾਹਿਬ ਸੱਜਣੇ ਹਨ, ਸੋ ਦੋਵੇਂ ਹੀ ਦਿਨ ਸੇਵਾ ਕਰਕੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਆਖਾਂ ਕਿਵ ਸਲਾਹੀ, ਕਿਉਂ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ, ਜਿਉਂ ਬੁਲਾਵ ਹੈ ਤਿਉਂ ਬੁਲੈ ਸੁਆਮੀ, ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਪਤਤ ਪਾਵਨ ਭਗਤ ਵਸ਼ਲ ਕਿਰਪਾ ਸਿੰਧ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ, ਜਿਸ ਅਸਥਾਨ ਨੂੰ 8ਵੇਂ ਪਾਤਸ਼ਾਹ ਬਾਲਾ ਪ੍ਰੀਤਮ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਆਪਣਾ ਪਾਵਨ ਉਪਦੇਸ਼ ਬਖਸ਼ਿਸ਼ ਕਰਦਿਆਂ ਮਨੁੱਖੀ ਕਲਿਆਣ ਹਿੱਤ ਅਨੇਕਾਂ ਪਰਉਪਕਾਰ ਕੀਤੇ ਹਨ। ਨਿਤਾ ਪ੍ਰਤੀ ਦੀ ਤਰ੍ਹਾਂ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿੱਥੇ ਆਪ ਜੀ ਨੇ ਗੁਰੂ ਕੇ ਕੀਰਤਨੀਆਂ ਪਾਸੋਂ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਆਸਾ ਜੀ ਦੀ ਵਾਰ ਦੇ ਰਸ ਪਿੰਨੇ ਕੀਰਤਨ ਸਰਵਣ ਕੀਤੇ ਹਨ। ਆਓ ਹੁਣ ਚੱਲ ਰਹੀ ਲੜੀਵਾਰ ਗੁਰਬਾਣੀ ਕਥਾ ਨਾਲ ਸਾਰੇ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਜੁੜਨਾ ਕਰੀਏ। ਇਸ ਸਥਾਨ ਦੇ ਮੁੱਖ ਗ੍ਰੰਥੀ ਸਾਹਿਬਾਨ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਪਾਸੋਂ ਆਪ ਜੀ ਨੇ ਗੁਰੂ ਸ਼ਬਦ ਦਾ ਮੂਲ ਪਾਠ ਸਰਵਣ ਕੀਤਾ ਹੈ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਮਿੱਠ ਬੋਲੜੇ, ਸਭਨਾਂ ਦੇ ਸਾਜਨ, ਮੂਰਤ, ਪੰਚ ਪ੍ਰਮਾਣ ਪੁਰਖ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਿਰਜਣਹਾਰੇ, ਬਾਣੀ ਕੇ ਬੋਹਿਤ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਇਹ ਅਗੰਮੀ ਵਾਕ, ਭੈਰੋਂ ਰਾਗ ਅੰਦਰ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1136 'ਤੇ ਸ਼ੋਭਨੀਕ ਹਨ। ਗਰੀਬ ਨਵਾਜ਼ ਨੇ ਇਸ ਪਾਵਨ ਗੁਰ ਸ਼ਬਦ ਦੇ ਦੁਆਰਾ
परमात्मा का जो बिरद है वह सानू दृढ़ करवाया है कि वह प्रभु जिथे सारे संसार विच व्यापक है सदीव काल लई जेदी होंद अविनाशी है उही साडा सारिया जीवां दा राखा है क्योंकि केवल वाहद उही एक ऐसी हस्ती है जो अंतरजामी होण करके सारे जीवां दे दिलां दी जो वेदना है जो साडे अंदर दी बिरथा है जो साडे अंदर दी पीड़ा है उसनू जानन वाले ने उसनू समझन वाले हन। जिहड़ा भी जीव उस प्रभु दे नाल जुड़ जांदा है वो उठदियां बहिंदियां सौंदियां जागदियां हर समय जदों परमात्मा ते विश्वास रखदा है जिस जीव नू ये समझ आ जाती है कि साडा सारे जीवां दा राखा केवल एक परमेशर है ते फिर वो हर थां ते मौजूद है जिथे भी असी जावांगे वो साडे अंग संग है। ऐसे जीव दा हर समा आनंदमई सुख वाला बन जांदा है ते उहदे जीवन दे विच्चों सारे जिहड़े डर ने वो खत्म हो जाते हैं। जिवें दुनियावी तौर पर भी चक्रवर्ती राजे नाल जुड़िया छोटे छोटे राजियां दे डर मन विच रखण दी लोड़ नहीं इसे तरह को हर समान नहीं राजा प्रभु सब तो वड्डा राजा है सब तो वड्डा मालक है। जदों उहदे नाल जुड़ांगे ते अल्प शक्तियां दा जां जीवन विच जिहड़े दुख आउंदे ने जां मौत आदिक दा जिहड़ा डर है वह साडी जिंदगी दे विच्चों खत्म हो जाएगा। गरीब नवाज ने बहुत सारिया उदाहरणां देख के सानू समझाया कि जिवें इन्हां बत्ती दंदां दे अंदर मास की जो जीभ है जिन्हों आपां रसना भी कहने आ वेखो बत्ती दंदां दे विच ये बोलती है नाच कर रही है वो बत्ती दंद जिन्हां दे थले कई बार भोजन छकदियां जे कोई रोड़ आदिक पत्थर भी आ जावे तो ये दंद पीस के रख देंदे ने पर परमात्मा इन्हां बत्ती दंदां दे विच जीभ की रख्या कर रहा है। इसे तरह जिन्नी भी बनस्पति है सारी बनस्पति दे विच अग मौजूद है विज्ञान भी इस गल नाल सहमत है पर जदों तक मालक दा हुक्म नहीं लकड़ विच बनस्पति विच जिहड़ी अग है वह लकड़ी नू साड़दी नहीं। सतगुरां ने यह उदाहरण देख के समझाया अगन उपाए ईंधन मैं बांधी सो प्रभ राखै भाई हे। जिस परमेशर ने बनस्पति पैदा करके लकड़ां विच अग पैदा कीती है पर वह अग लकड़ां नू साड़ नहीं रही लकड़ दे विच मौजूद है लकड़ दे विच अग रह रही है इवें ही वह परमात्मा साडी राखी करन वाला है। आदि काल तो ही मनुख की यह लोड़ भी है कि मनुख कोई सहारा चाहता है ते साहब ने सानू प्रेरणा रूप में समझाया कि सहारा उही दे सकता है जो अपने तो वड्डा होवे। सब तो वड्डी ताकत जिहड़ी है वह परमेश्वर है। मैं पेख्यो री ऊंचा मोहन सब ते ऊंचा बाकी सब कुछ उस तो थले है परमेश्वर ही सब तो वड्डा है। इस करके उही आदि काल तो हर वेले साडी रख्या करन वाला है। सतगुरु साहब जी ने सानू साडे पिछोकड़ वल झात मरवाउंदिया क्योंकि जदों भी धन गुरु ग्रंथ साहिब महाराज की पवित्र बाणी का असी पाठ पढ़ते हाँ प्रभु भगतां ने भट साहिबान ने गुरसिखां वल्लों उचारी हुई बाणी विच वी ते सतगुरु गरीब नवाज जी ने भी सानू साडे पिछोकड़ वल झात मरवा के परमात्मा की रख्या बारे सानू जाणू करवाया है।
ਜਿਵੇਂ ਭਗਤ ਧੰਨਾ ਜੀ ਦੇ ਬਚਨ ਨੇ, ਜਨਨੀ ਕੇਰੇ ਉਧਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਹੇ ਸੰਸਾਰ ਦੇ ਲੋਕੋ, ਮੇਰਾ ਮਾਲਕ ਇਹੋ ਜਿਹਾ ਜਿਹੜਾ ਮਾਤਾ ਦੇ ਉਧਰ ਵਿੱਚ ਇਹਨਾਂ ਦਸਾਂ ਦਰਵਾਜ਼ਿਆਂ ਵਾਲਾ ਸਰੀਰ ਤਿਆਰ ਕਰਕੇ ਜਿਸ ਤਰ੍ਹਾਂ ਦੀ ਇਸ ਸਰੀਰ ਨੂੰ ਹੋਂਦ ਵਿੱਚ ਆਉਣ ਲਈ ਉੱਥੇ ਤਾਪਮਾਨ ਦੀ ਟੈਂਪਰੇਚਰ ਦੀ ਲੋੜ ਸੀ, ਪਰਮੇਸ਼ਰ ਨੇ ਜਿਸ ਤਰ੍ਹਾਂ ਦੀ ਸਾਨੂੰ ਖੁਰਾਕ ਚਾਹੀਦੀ ਸੀ, ਜਿਸ ਤਰ੍ਹਾਂ ਦੀ ਸਾਡੀ ਉੱਥੇ ਕੋਈ ਲੋੜ ਜ਼ਰੂਰਤ ਸੀ, ਹਰ ਤਰ੍ਹਾਂ ਦੀ ਸਾਡੀ ਉੱਥੇ ਸਹਾਇਤਾ ਕੀਤੀ, ਇੱਥੇ ਤੱਕ ਕਿ ਮਾਤਾ ਦੇ ਉਧਰ ਵਾਲੀ ਜਿਹੜੀ ਅੱਗ ਹੈ ਲਗਨ ਦੇਤ ਨੈ ਸੇਕ, ਉੱਥੇ ਵੀ ਸਾਨੂੰ ਸੇਕ ਨਹੀਂ ਲੱਗਣ ਦਿੱਤਾ, ਉਸ ਅੱਗ ਤੋਂ ਵੀ ਸਾਨੂੰ ਬਚਾਇਆ ਹੈ। ਦੇ ਆਹਾਰ, ਜਿੱਥੇ ਉਹ ਆਹਾਰ ਦੇ ਕੇ ਖੁਰਾਕ ਦੇ ਕੇ ਪ੍ਰਤਪਾਲਣਾ ਕਰਨ ਵਾਲਾ, ਉੱਥੇ ਉਹ ਰੱਖਿਆ ਕਰਨ ਵਾਲਾ ਵੀ ਹੈ। ਦੇ ਆਹਾਰ ਅਗਨ ਮੈਂ ਰੱਖੈ, ਕਿਉਂਕਿ ਪਾਵਨ ਗੁਰ ਸ਼ਬਦ ਦੀ ਜੋ ਰਹਾਉ ਵਾਲੀ ਪੰਕਤੀ ਹੈ, ਰਾਖਾ ਏਕ ਹਮਾਰਾ ਸੁਆਮੀ, ਸਾਹਿਬ ਕਹਿੰਦੇ 33 ਕਰੋੜ ਦੀ ਗੱਲ ਤਾਂ ਇੱਕ ਪਾਸੇ ਰਹੀ, ਇੱਕ ਤੋਂ ਬਾਅਦ ਜਿਹੜਾ ਦੂਜਾ ਹੈ ਤੀਜਾ ਹੈ ਉਹ ਵੀ ਸਾਡਾ ਰਾਖਾ ਨਹੀਂ ਹੈ। ਸਾਡਾ ਸਾਰੇ ਜੀਵਾਂ ਦਾ ਰਾਖਾ ਜਿਹੜਾ ਉਹ ਇੱਕ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਵੀ ਇੱਕ ਤੋਂ ਹੁੰਦੀ ਹੈ, ਤੇ ਸਮੁੱਚੀ ਬਾਣੀ ਵਿੱਚ ਇਹੀ ਸਿਧਾਂਤ ਦ੍ਰਿੜ ਕਰਵਾਇਆ ਗਿਆ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਗੁਰੂ ਕੀ ਬਾਣੀ ਦਾ ਪਾਠ ਪੜ੍ਹਦਿਆਂ ਪੜ੍ਹਦਿਆਂ ਜਦੋਂ ਅਸੀਂ ਰੱਬੀ ਵਜਦ ਵੇ ਜੁੜਦੇ ਹਾਂ, ਤੇ ਹਰ ਇੱਕ ਪੰਕਤੀ ਜਦੋਂ ਅਰਦਾਸ ਬਣ ਜਾਂਦੀ ਹੈ, ਉਦੋਂ ਵੀ ਅਸੀਂ ਇਹੀ ਜੋਦੜੀ ਕਰਦੇ ਹਾਂ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਜਿਹੜਾ ਸਾਰੇ ਜੀਵਾਂ ਦਾ ਇੱਕ ਦਾਤਾ ਹੈ, ਤੁਧ ਬਿਨ ਦੂਜਾ ਨਾ ਹੀ ਕੋਏ, ਉਹਦੇ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ ਜਿਹੜਾ ਸਾਡਾ ਦਾਤਾ ਹੋਵੇ, ਜਿਹੜਾ ਸਾਡਾ ਰਾਖਾ ਹੋਵੇ। ਇਸ ਕਰਕੇ ਗਰੀਬ ਨਵਾਜ ਨੇ ਕਿਰਪਾ ਕੀਤੀ ਕਿ ਉਹ ਪਰਮੇਸ਼ਰ ਹੀ ਵੇਖੋ ਮਾਤਾ ਦੇ ਪੇਟ ਤੋਂ ਲੈ ਕੇ ਤੇ ਅੱਜ ਤੱਕ ਹਰ ਸਮੇਂ ਸਾਡਾ ਰਾਖਾ ਹੈ। ਜਿੱਥੇ ਤੂੰ ਸਮਰੱਥ, ਜਿੱਥੇ ਕੋਈ ਨਾਹੇ, ਉੱਥੇ ਤੇਰੀ ਰੱਖ ਅਗਨੀ ਉਧਰ ਮਾਹੇ। ਆਮ ਕਰਕੇ ਜਦੋਂ ਬੱਚਾ ਸੰਸਾਰ ਵਿੱਚ ਜਨਮ ਲੈ ਕੇ ਆਉਂਦਾ, ਦੁਨਿਆਵੀ ਜਿਹੜੇ ਕਮਜ਼ੋਰ ਮਾਤਾ ਪਿਤਾ ਨੇ, ਖਾਸ ਕਰਕੇ ਜਿਹੜੇ ਕਰਮ ਕਾਂਡੀ ਲੋਕ ਨੇ, ਉਹਨਾਂ ਨੂੰ ਇੱਕ ਡਰ ਹੁੰਦਾ ਵੀ ਹੁਣ ਇਸ ਬੱਚੇ ਦੀ ਰਾਖੀ ਕੌਣ ਕਰੇਗਾ। ਉਹ ਕਿਤਿਓਂ ਕੋਈ ਧਾਗਾ ਲੈ ਕੇ ਆਉਂਦੇ ਨੇ, ਕਿਤਿਓਂ ਕੋਈ ਰੱਖ ਲੈ ਕੇ ਆਉਂਦੇ ਨੇ, ਕਿਤਿਓਂ ਕੋਈ ਤੜਾਗੀ ਲੈ ਕੇ ਆਉਂਦੇ ਨੇ ਬੱਚੇ ਦੇ ਲੱਕ ਦੁਆਲੇ, ਕੋਈ ਤਵੀਤ ਆਦਿਕ ਬੰਨ ਦਿੰਦੇ ਨੇ, ਕੋਈ ਸਵਾਹ ਦੀ ਪੁੜੀ ਲਿਆ ਕੇ ਉਹ ਬੱਚੇ ਦੇ ਸਿਰਹਾਣੇ ਰੱਖ ਦਿੰਦੇ ਨੇ। ਪਰ ਸਾਹਿਬ ਨੇ ਇੱਕ ਉਦਾਹਰਣ ਦੇ ਕੇ ਸਮਝਾਇਆ ਕਿ ਜਿਸ ਪਰਮੇਸ਼ਰ ਨੇ 9-10 ਮਹੀਨੇ ਮਾਤਾ ਦੇ ਉਧਰ ਵੇ ਸਾਡੇ ਬਾਲਕ ਦੀ ਰੱਖਿਆ ਕੀਤੀ ਹੈ, ਇਸ ਸੰਸਾਰ ਦੇ ਵਿੱਚ ਵੀ ਰੱਖਿਆ ਕਰਨ ਵਾਲਾ ਉਹ ਪਰਮੇਸ਼ਰ ਆਪ ਹੈ। ਔਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਪ੍ਰੈਕਟੀਕਲ ਤੌਰ ਤੇ ਜਦੋਂ ਬਾਲਕ ਹਰਗੋਬਿੰਦ ਜੀ ਤੇ ਅਨੇਕਾਂ ਹਮਲੇ ਹੋਏ, ਚੇਚਕ ਆਦਿ ਵਰਗਾ ਰੋਗ ਜਿਸ ਨੇ ਆ ਕੇ ਗ੍ਰਸਿਆ, ਕੱਚੇ ਪਿੱਲੇ ਲੋਕ ਜਿਵੇਂ ਅੱਜ ਵੀ ਸਾਡੇ ਆਂਢੀ ਗੁਆਂਢੀ ਬੰਦਾ ਕਈ ਵਾਰ ਤੱਤ ਗੁਰਮਤ ਨਾਲ ਜੁੜਿਆ ਹੁੰਦਾ, ਪਰਮੇਸ਼ਰ ਤੇ ਭਰੋਸਾ ਰੱਖਣ ਵਾਲਾ ਹੁੰਦਾ, ਸੱਜੇ ਖੱਬੇ ਜਿਹੜੇ ਕੱਚੇ ਪਿੱਲੇ ਹੁੰਦੇ ਨੇ ਉਹ ਆਪ ਤਾਂ ਕੁਰਾਏ ਪੈ ਕੇ, ਔਜੜੇ ਪੈ ਕੇ ਇੱਕ ਪਰਮੇਸ਼ਰ ਦਾ ਸਹਾਰਾ ਆਸਰਾ ਛੱਡ ਕੇ ਕੱਚੇ ਪਿੱਲਿਆਂ ਕੋਲ ਜਾਂਦੇ ਨੇ। ਉਹ ਵੀ ਕਈ ਵਾਰ ਮਨੁੱਖ ਨੂੰ ਇਸ ਤਰ੍ਹਾਂ ਦੀ ਪ੍ਰੇਰਨਾ ਕਰਦੇ ਨੇ ਵੀ ਆਓ ਤੁਹਾਨੂੰ ਅਸੀਂ ਫਲਾਣੀ ਜਗ੍ਹਾ ਤੇ ਲੈ ਚੱਲੀਏ ਵੀ ਸ਼ਾਇਦ ਕਿਤਿਓਂ ਕੋਈ ਸਵਾਹ ਦੀ ਪੁੜੀ, ਕੋਈ ਰੱਖ, ਕੋਈ ਧਾਗਾ ਤਵੀਤ ਉਹ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਰਾਖੀ ਕਰ ਸਕੇ। ਪਰ ਸਾਹਿਬ ਜੀ ਨੇ ਹਰ ਸੰਕਟ ਸਮੇਂ, ਭਾਵੇਂ ਸੁਲਹੀ ਖਾਂ ਚੜ੍ਹ ਕੇ ਆਇਆ, ਸੁਲਭੀ ਖਾਂ ਚੜ੍ਹ ਕੇ ਆਇਆ, ਰਾਖਾ ਕੇਵਲ ਪਰਮੇਸ਼ਰ ਨੂੰ ਮੰਨਿਆ। ਹਰ ਪ੍ਰਕਾਰ ਦੀ ਤਿਆਰੀ ਵੀ ਹੈ, ਹਰ ਪ੍ਰਕਾਰ ਦੇ ਗਰੀਬ ਨਵਾਜ ਨੇ, ਸੰਸਾਰੀ ਜਿਹੜੇ ਹੀਲੇ ਵਸੀਲੇ ਨੇ ਉਸ ਪੱਖੋਂ ਵੀ ਸੁਚੇਤ ਨੇ। ਪਰ ਸਮੁੱਚੇ ਰੂਪ ਦੇ ਵਿੱਚ ਜਦੋਂ ਰਾਖੇ ਦੀ ਗੱਲ ਆਈ ਤੇ ਸਾਹਿਬ ਦੇ ਬਚਨ ਨੇ ਸੁਲਹੀ ਤੇ ਨਾਰਾਇਣ ਰਾਖ,
हे भाई सुलही वर्गे खतरियां तो भी मेरी रक्षा करने वाला मेरा परमेश्वर आप है। और इत्थे तक के जदों बालक हरगोबिंद जी दे शरीर ते चेचक निकली ताप चढ़िया कच्चे पिले कहण लगे शीतला दी आराधना करिए। कल दे शब्द विच वी तुसां ने सरवण कीता सी कि गरीब नवाज ने किवें सानू समझाया कि भाई जिहड़ा परमेश्वर है वह जन्म मरण तो रहत है, उन्नू असी जूना विच नहीं गिण सकते, वह अविनाशी है। तो जिहड़ा जीव उहदे नाल जुड़ जांदा उन्नू एक बहुत वड्डा भरोसा एक बहुत वड्डा विश्वास बनता है। गरीब नवाज ने संसारी तौर ते जिथे गुरु नानक साहब जी दे समय वेखो वैद हरदास जी का जिक्र आउंदा, फिर सतवें पातशाह गुरु हर राय महाराज जी दे समय कीरतपुर साहब की धरती ते लार स्केल ते बहुत वड्डा जिहड़ा दवाखाना चलाया जा रहा सी, जिहदे विच इन्नियां अनमोल जड़ियां बूटियां औषधियां सन कि दारा शिको वर्गा शाहजहान का पुत्र भी उन्हां औषधियां दे नाल ठीक हुंदा है। धन गुरु कलगीधर पातशाह गुरु गोबिंद सिंह साहब जी दे समय वैद सुजान सिंह दा जिक्र है, जिथे गरीब नवाज ने सानू शरीरक तौर ते नीम हकीम खतरा जान तो उपर उठ के जेडे सियाने पढ़े लिखे ने उन्हां डाक्टरां दे कोल जाण दी सलाह दित्ती है। वैद हरदास वैद सुजान सिंह असल विच समुची मैडिकल लाइन जिहड़ी उन्हां दे नुमाइंदे ने गुरु ने कृपा कीती हर खेत्र दे विच बख्शिशां करके नवाजिया। जदों आत्मक तौर ते जिक्र चलिया ते भरोसा विश्वास केवल एक परमेश्वर ते रखिया, बालक हरगोबिंद जी दा जदों ताप उतरिया चेचक दा रोग दूर होया ते उदों वी धन गुरु अर्जन देव महाराज ने यही शुकराना कीता सी मेरा सतगुर रखवाला हुआ, धार किरपा प्रभ हाथ दे राखिया हर गोविंद नवा नरोआ। जी अज भी आपां ये समझ जाइए तो साढ़े आत्मक जीवन विच तब्दीली आ सकती है। वेखो श्री ननकाणा साहब तो लैके श्री हजूर साहब तक आपां यात्रा भी करते हैं, रोज़ आपां नेड़ले गुर स्थाना ते भी जाने हाँ, पर आत्मक तब्दीली क्यों नहीं आ रही? क्योंकि असी गुरु दे उपदेश नूं समझण दा जतन ही नहीं कीता। सतगुरु जी ने सानू अल्प शक्तियां तो उपर उठा के सर्ब सांझे जो हर एक दी रक्षा करन वाला मालक है, जिहदे बारे बड़ियां उदाहरणां दित्तियां ने कि जदों पशु पंछियां ने भी अंदरों जुड़ के वेदना कीती ते परमेशर उन्हां दी भी राखी करन वास्ते आया, जिवें धन गुरु तेग बहादुर साहब जी दे बचन ने कि एक हाथी नूं जदों तंदुए ने पकड़ लिया उस हाथी ने अंदरों जुड़ के जोदड़ी कीती ते परमेशर ने उहदी भी राखी कीती। पर साहब सानू समझाउंदे ने भी पशु पंछी शरीरक तौर ते मौत तों डरदे होए राखी ली प्रभु अगे जोदड़ी करदे ने, ऐ मनुख तू इहदे लई जोदड़ी कर, पर केवल इहदे तक ही सीमित ना रही, अपने आत्मक जीवन नूं बचाउण वास्ते भी जोदड़ियां करिया कर ते जिहड़ा साडा सारिआं दा राखा है उहदी प्राप्ति लई भी अरदास करिया कर। क्योंकि जे केवल तू डर दे कारण ही जोदड़ियां कर रहा, मालक जी मैनू संकट तो बाहर कढ लवो मैनू बचा लवो, फिर तेरे विच ते पशु पंछियां विच कोई बहुता फर्क नहीं। जब ही शरण गही कृपा निध गज गरा ते छूटा कहो नानक अब ओट हर गज ज्यों हो सहाए। बड़िया उदाहरणां देख के गरीब नवाज ने समझाया ते सानू सुचेत भी करते ने कि साडे बच्चियां दा साडे माता पिता दा घर परिवार दा जिहड़ा राखा है वह मालक है। सतगुरु गुरु अर्जन देव महाराज दे बचन असी श्लोक सहस्कृति विच पढ़दे हां कि सिर तो लैके पैरां तक हर एक अंग की रक्षा करन वाला मालक है, साडे धन सरमाए की रक्षा करन वाला मालक है, साडी जिंद जान दा धन माल दा वह राखा है। साहब दे बचन ने सिर मस्तक रखिया पार ब्रह्मंग हस्तकाया रखिया परमेश्वर है, आत्म रखिया गोपाल स्वामी धन चरण रखिया जगदीशर है, सर्ब रखिया गुर दयालै पै दुख बनासन है, भगत वशल अनाथ नाथे शरण नानक पुरख चुत है।
इस करके हमेशा उदी शरण विच रहना चाहिए जेड़ा साड़ी राखी करन दी समर्था रखता है। गरीब नवाज ने यह बचन कहे, मेरा सतगुर रखवाला हुआ धार कृपा प्रभ हाथ दे राख्या हर गोविंद नवा नरोआ, ताप गया प्रभ आप मटाया जन की लाज रखाई साध संगत ते सब फल पाए, सतगुर कै बल जाई हलत पलत प्रभ दोवें सवारे हमरा गुण अवगुण ना बिचारिया अटल बचन नानक गुर तेरा सफल कर मस्तक धारिया। साहब ने कृपा की कि सतगुरु का परमेश्वर का मेहर भरिया हथ सदा बालक हर गोबिंद जी दे सीस उपर टिकया होया ते जेदे सीस ते परमेश्वर का हथ होवे जां जिन्हों ये विश्वास आ जावे कि चतर दिशा कीनो बल अपना सिर उपर कर धारियो उहदा विश्वास बन जांदा हर जन राखे गुर गोबिंद कि गुरु परमेश्वर सदा साडी राखी करन वाला है साडा रखवाला है। आ दुनियावी तौर ते भी अज साडियां मतावां भैणां जतनशील ने कि सानू पुरशां दे मर्दां दे बराबर अधिकार दिते जाण, पर कर्म कांडां दे कारण वेखो रखड़ी दा दिन आउंदा ते लालच दे वस आ के भैणां इन्नियां कमजोर हो जांदियां ने कि उस दिन फिर वीरां तों रखड़ियां बनाउंदियां ने भी शायद साडी राखी साडे वीर कर सकदे ने। पर साडा इतिहास इस गल दी साखी भरदा भी जे किते वीर भी कमजोर होण ते माई भाग कौर वर्गी भैण वह भी वीरां दी राखी करन वास्ते अगे आ सकदी है। गरीब नवाज ने इत्थे कोई जात पात जां कोई लिंग भेद इहदा कोई अंतर नहीं कि किहदी राखी कौन कर सकदा। साहब कहिंदे दुनियावी तौर ते असीं सारे एक दूसरे ते निर्भर हाँ, सानू एक दूसरे दे काम आना चाहिए, पर जदों समुचे रूप विच राखे दा जिक्र आया ते उत्थे यही संकेत दिता है कि साडा सारियां दा राखा केवल परमेश्वर आप है, शरीरक तौर ते भी ते आत्मक तौर ते भी, क्योंकि आत्मक तौर ते भी जेड़े साडे विकार रूपी दुश्मन ने ना वो बड़े बलवान ने। सरवर पंखी हेकड़ो फाही वाल पचास, ए तन लहरी गड थिया सच्चे तेरी आस। जदों वकारां दियां लहरां विच साडा जीवन फस जावे उदों भी एक आस केवल परमेश्वर ते है, राख पिता प्रभ मेरे मोहे निर्गुण सब गुण तेरे, पंच बखादी एक गरीबा राखो राखण हारे, खेद करें और बहुत संतावें आयो शरण तुहारे। ते मालक रख्या भी करदा, बहुत सारिया उदाहरणां ने भाई मन सुख ने अरदास कीती कि गरीब नवाज मेरे बेड़े दी राखी करो, भाई कटारू जी वर्गे कृपान दी रख्या वास्ते राखी लई अरदास करदे ने। भाई मक्खण शाह जदों उन्हां दा बेड़ा डावां डोल होया उत्थे अरदास हुंदी है। गरीब नवाज दे दर ते आ के भट साहिबान भी जिथे ये अरदासां करदे ने, एक अरदास भाट कीरत की गुर रामदास राखो शरणाई। उत्थे इतिहास मिथिहास विचों उदाहरणां दे के भी कि जिवें असी सुनिया है कि आदकाल तो ही प्रभु किसी ना किसी रूप दे विच रख्या करदा आया, हे मालक इसे तरह हुण इस मनुखा जीवन दे विच तुसी मेरी रख्या करो। अब राखो दास भाट की लाज, जैसी राखी लाज भगत प्रहलाद की, हरनाकश फारे कर आज। हुन द्रौपदी लाज रखी हर प्रभ जी, शीनत बस्तर दीन बहु साज। सुदामा अपदा ते राखिया, गनका पड़त पूरे ते काज। श्री सतगुर सो प्रसन्न कल युग होए, राखो दास भाट की लाज। गुरबाणी का निर्णय कि हर युग दे विच हर समय परमेश्वर ने पड़दे कज्जे ने, परमेश्वर ने लाज रखी है। पर साड़ी ये हालत बन चुकी है जिवें नपोलियन बड़ा बहादुर सी, सूरबीर सी, उहदा बुत घोड़े दे उपर बिठा के चौंक दे विच लाया गया ते एक पिता अपने पुत्र नूं ये दस रहा सी भी ये नपोलियन बड़ा बहादुर, इन्हें इन्नियां जंगां जितियां। वह पुत्र सुन रहा सी पर बेध्याना सी, जदों बाद विच गल मुकी
ਤੇ ਆਪਣੇ ਪਿਤਾ ਨੂੰ ਕਹਿਣ ਲੱਗਾ, ਪਿਤਾ ਜੀ ਜੇ ਨੈਪੋਲੀਅਨ ਇੰਨਾ ਬਹਾਦਰ ਸੀ ਤੇ ਫਿਰ ਇਹਦੇ ਉੱਪਰ ਕੌਣ ਬੈਠਾ? ਉਹ ਘੋੜੇ ਨੂੰ ਹੀ ਨੈਪੋਲੀਅਨ ਸਮਝੀ ਜਾਂਦਾ ਸੀ। ਇਸੇ ਤਰ੍ਹਾਂ ਰੱਖਿਆ ਤੇ ਪਰਮੇਸ਼ਰ ਕਰਦਾ, ਪਰ ਹੌਲੀ ਹੌਲੀ ਲੋਕਾਂ ਨੇ ਅਲਪ ਸ਼ਕਤੀਆਂ ਦੇ ਨਾਲ ਜੋੜ ਦਿੱਤਾ ਕਿ ਫਲਾਣੇ ਸਮੇਂ ਫਲਾਣੇ ਨੇ ਰੱਖਿਆ ਕੀਤੀ, ਉਸ ਸਮੇਂ ਫਲਾਣੇ ਨੇ ਆ ਕੇ ਰੱਖਿਆ ਕੀਤੀ। ਸਾਹਿਬ ਕਹਿੰਦੇ ਨਹੀਂ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸਗਲ ਕਟਾਂ ਕਾ ਅੰਤਰ ਜਾਮੀ, ਸਗਲ ਕਟਾਂ ਕਾ ਅੰਤਰ ਜਾਮੀ। ਗਰੀਬ ਨਵਾਜ ਕਿਰਪਾ ਕਰਦੇ ਨੇ, ਹੇ ਭਾਈ ਰਾਖਾ ਏਕ ਹਮਾਰਾ ਸੁਆਮੀ। ਹਮਾਰਾ ਦਾ ਅਰਥ ਹੈ ਸਾਡੇ ਜੀਵਾਂ ਦਾ, ਸਮੁੱਚੇ ਸੰਸਾਰ ਦਾ, ਸਾਰੇ ਜੀਵਾਂ ਦਾ, ਸਾਡਾ ਸਾਰਿਆਂ ਦਾ ਰਾਖਾ ਜਿਹੜਾ ਉਹ ਕੇਵਲ ਇੱਕੋ ਸੁਆਮੀ, ਇੱਕੋ ਮਾਲਕ ਪਰਮੇਸ਼ਰ ਹੈ। ਸਗਲ ਘਟਾਂ ਕਾ ਅੰਤਰ ਜਾਮੀ, ਹਰ ਇੱਕ ਦੇ ਹਿਰਦੇ ਦੀ, ਹਰ ਇੱਕ ਦੇ ਦਿਲ ਦੀ ਉਹ ਜਾਣਨ ਵਾਲਾ ਹੈ। ਜਿੱਥੇ ਘੱਟ ਘੱਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਉਹ ਹਰ ਹਿਰਦੇ ਰੂਪੀ ਘਾਟ ਵਿੱਚ ਸਮਾ ਰਿਹਾ, ਉੱਥੇ ਹਰ ਦਿਲ ਦੀ ਉਹ ਜਾਣਨ ਵਾਲਾ ਹੈ। ਕਿਉਂਕਿ ਹਰ ਅੰਦਰ ਦੀ ਵੇਦਨਾ ਨੂੰ, ਹਰ ਅੰਦਰ ਦੀ ਪੀੜਾ ਨੂੰ ਕੇਵਲ ਪਰਮੇਸ਼ਰ ਹੀ ਸਮਝਦਾ। ਘੱਟ ਘੱਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ, ਅੰਤਰ ਜਾਮੀ ਸਭ ਬਿਦ ਜਾਣੈ ਤਾਂ ਕਿਸ ਪੈ ਆਖ ਸੁਣਾਈ ਹੈ। ਵਿਣ ਬੋਲਿਆਂ ਸਭ ਕਿਸ ਜਾਣਦਾ, ਕਿਸ ਆਗਿਆ ਕੀਚੈ ਅਰਦਾਸ। ਕਹਿੰਦੇ ਅਰਦਾਸ ਵੀ ਉਹਦੇ ਅੱਗੇ ਕਰ ਜਿਹੜਾ ਬੋਲਣ ਤੋਂ ਬਿਨਾਂ ਤੇਰੇ ਅੰਦਰ ਦੀ ਪੀੜਾ ਨੂੰ ਜਾਣਦਾ। ਜਿਹੜਾ ਤੇਰੇ ਅੰਦਰ ਦੀ ਪੀੜਾ ਨੂੰ ਨਹੀਂ ਜਾਣਦਾ, ਕਿਸੇ ਹੋਰ ਦੇ ਅੱਗੇ ਅਰਦਾਸ ਕਰਨ ਦਾ ਕੀ ਫਾਇਦਾ? ਜੀ ਕੀ ਏਕੈ ਹੀ ਪੈ ਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿੰਨ ਤਿਲ ਨਹੀਂ ਕੀਮਤ ਜਾਣੀ। ਜਦੋਂ ਸੋਲਾ ਸਾਹਿਬ ਦੀ ਬਾਣੀ ਦੀ ਅਸੀਂ ਸੰਪੂਰਨਤਾ ਕਰਦੇ ਹਾਂ, ਪਾਠ ਪੜ੍ਹਦੇ ਹਾਂ, ਤੇ ਉੱਥੇ ਵੀ ਪਰਮੇਸ਼ਰ ਦੇ ਅੱਗੇ ਜਦੋਂ ਅਰਦਾਸ ਕੀਤੀ ਗਈ ਤੇ ਅੰਤਰਜਾਮੀ ਕਿਹਾ ਗਿਆ, ਅੰਤਰਜਾਮੀ ਪੁਰਖ ਵਧਾਤੇ, ਸ਼ਰਧਾ ਮਨ ਕੀ ਪੂਰੇ। ਭਾਈ ਗੁਰਦਾਸ ਜੀ ਵੀ ਜਦੋਂ ਪਰਮਾਤਮਾ ਦੇ ਬਿਰਧ ਦਾ ਜ਼ਿਕਰ ਕਰਦੇ ਨੇ ਨਾ, ਕਿ ਸੁਣਿਆ ਕਿ ਉਹ ਭਗਤੀ ਨੂੰ ਪਿਆਰ ਕਰਨ ਵਾਲਾ, ਤੇ ਇੱਕਦਮ ਮਨ ਵਿੱਚ ਡਰ ਪੈਦਾ ਹੋਇਆ ਵੀ ਅਸੀਂ ਭਗਤੀ ਤਾਂ ਕੀਤੀ ਕੋਈ ਨਹੀਂ। ਪਰ ਕਹਿਣ ਲੱਗੇ ਜਦੋਂ ਉਹਦਾ ਪਤਿਤ ਪਾਵਨ ਵਾਲਾ ਬਿਰਧ ਸੁਣਿਆ ਤੇ ਮਨ ਦੇ ਅੰਦਰ ਧਰਵਾਸ ਆਈ, ਜਦੋਂ ਸੁਣਿਆ ਵੀ ਉਹ ਅੰਤਰਜਾਮੀ ਹੈ, ਜਿਹੜੇ ਕਰਮ ਅਸੀਂ ਮਾਤਾ ਪਿਤਾ ਤੋਂ, ਭੈਣ ਭਰਾਵਾਂ ਤੋਂ, ਬੱਚਿਆਂ ਤੋਂ, ਪਤਨੀ ਤੋਂ, ਪਤੀ ਤੋਂ ਲੁਕੋ ਕੇ ਰੱਖੇ, ਉਹ ਮਾਲਕ ਜਾਣਦਾ ਹੈ। ਜਿਹੜੀ ਚੋਰੀ, ਜਿਹੜੀ ਕੋਈ ਕਿਸੇ ਨਾਲ ਠੱਗੀ, ਕੋਈ ਧੋਖਾ ਜੀਵਨ ਵਿੱਚ ਧੱਕੇਸ਼ਾਹੀ ਹੋਈ, ਉਹ ਜੇ ਕੋਈ ਨਹੀਂ ਜਾਣਦਾ ਤੇ ਪਰਮੇਸ਼ਰ ਜ਼ਰੂਰ ਜਾਣਦਾ। ਭਾਈ ਗੁਰਦਾਸ ਜੀ ਕਹਿੰਦੇ ਜਦੋਂ ਮੈਂ ਸੁਣਿਆ ਵੀ ਉਹ ਅੰਤਰਜਾਮੀ, ਮੈਨੂੰ ਤੇ ਕਾਂਬਾ ਛਿੜ ਗਿਆ। ਵੀ ਅੱਜ ਵੇਖੋ ਲੋਕ ਜਿੱਥੇ ਕੈਮਰੇ ਲੱਗੇ ਹੋਣ ਨਾ, ਤੇ ਕਈ ਵਾਰ ਸੁਚੇਤ ਰਹਿੰਦੇ ਨੇ ਵੀ ਇੱਥੇ ਕੋਈ ਇਹੋ ਜਿਹਾ ਕਰਮ ਨਹੀਂ ਕਰਨਾ ਵੀ ਕੈਮਰੇ ਲੱਗੇ ਨੇ, ਪਰ ਪਰਮੇਸ਼ਰ ਨੇ ਤਾਂ ਚਿੱਤਰ ਗੁਪਤ ਰੂਪੀ ਕੈਮਰੇ ਸ਼ੁਰੂ ਤੋਂ ਹੀ ਫਿੱਟ ਕੀਤੇ ਨੇ, ਜਿਹੜੇ ਹਰ ਵੇਲੇ ਤੇਰੇ ਅੰਦਰ ਦੀ ਰਿਪੋਰਟ ਉਸ ਪਰਮਾਤਮਾ ਦੇ ਦਰ ਤੇ ਪਹੁੰਚਾ ਰਹੇ ਨੇ, ਉਹ ਜਦੋਂ ਵੀ ਚਾਹੇ ਵੇਖ ਸਕਦਾ ਹੈ। ਭਾਈ ਗੁਰਦਾਸ ਜੀ ਨੇ ਬਚਨ ਕਹੇ, ਕਹਿਣ ਲੱਗੇ ਜਦੋਂ ਮੈਂ ਸੁਣਿਆ ਵੀ ਉਹ ਦੀਨਾਂ ਤੇ ਦਇਆ ਕਰਨ ਵਾਲਾ, ਤੇ ਫਿਰ ਮੇਰਾ ਡਰ ਖਤਮ ਹੋਇਆ। ਇਹ ਸਾਰੀਆਂ ਉਦਾਹਰਨਾਂ ਭਾਈ ਗੁਰਦਾਸ ਜੀ ਨੇ ਦੇ ਕੇ ਉਸ ਪਰਮਾਤਮਾ ਦਾ ਬਿਰਧ ਦੱਸਿਆ। ਭਗਤ ਵਸ਼ਲ ਸੁਨ ਹੋਤ ਹੋਂ ਨਿਰਾਸ ਹਿਰਦੇ, ਪਤਤ ਪਾਵਨ ਸੁਨ ਆਸਾ ਉਰ ਧਾਰ ਹੋਂ, ਅੰਤਰ ਜਾਮੀ ਸੁਨ ਕੰਪਤ ਹੋਂ ਅੰਤਰ ਗਤ, ਦੀਨ ਕੈ ਦਿਆਲ ਸੁਨ ਭੈ ਭਰਮ ਟਾਰ ਹੋਂ। ਕਹਿਣ ਲੱਗੇ ਜਦੋਂ ਮੈਂ ਸੁਣਿਆ ਕਿ ਪਰਮਾਤਮਾ ਅੰਤਰਜਾਮੀ, ਮੈਨੂੰ ਕਾਂਬਾ ਛਿੜ ਗਿਆ। ਇਸੇ ਤਰ੍ਹਾਂ ਜਲ ਧਰ ਸੰਗਮ ਕੈ ਅਫਲ ਸੇਮਲ ਦੁਰੁਮ, ਚੰਦਨ ਸੁਗੰਧ ਸੰਬੰਧ ਮਲਗਾਰ ਹੋਂ। ਸਾਡੀ ਹਾਲਤ ਇਸ ਤਰ੍ਹਾਂ ਦੀ ਸੀ ਕਿ ਜਿਵੇਂ ਸਿੰਬਲ ਦਾ ਦਰਖਤ ਹੋਵੇ, ਵਰਖਾ ਬੜੀ ਪਈ, ਉਹ ਉੱਚਾ ਲੰਮਾ ਬੜਾ ਹੋਇਆ, ਪਰ ਉਹਦੇ ਪੱਤੇ ਫਲ ਫੁੱਲ ਸਭ ਕੁਝ ਫਿੱਕਾ, ਕਿਸੇ ਕੰਮ ਆਉਣ ਵਾਲੇ ਨਹੀਂ। ਪਰ ਚੰਦਰ ਰੂਪੀ ਪਰਮਾਤਮਾ ਦੇ ਕੋਲ ਜਾ ਕੇ ਸਾਡਾ ਜੀਵਨ ਵੀ ਸੁਗੰਧਿਤ ਹੋ ਜਾਂਦਾ ਹੈ। ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੋ ਠੌਰ, ਤੁਮਰੋ ਬਿਰਧ ਕਰ ਆਸਰੋ ਸੰਵਾਰ ਹੋ।
ਉਹ ਪਰਮੇਸ਼ਰ ਹਰ ਇੱਕ ਦੇ ਅੰਤਰ ਦੀ, ਹਰ ਇੱਕ ਦੇ ਦਿਲ ਦੀ ਜਾਣਦਾ। ਇਸ ਕਰਕੇ ਗਰੀਬ ਨਿਵਾਜ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜਿੱਥੇ ਪਰਮੇਸ਼ਰ ਨੂੰ ਰਖਵਾਲਾ ਕਹਿ ਰਹੇ ਨੇ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ ਨਾਲ, ਇਹ ਵੀ ਕਹਿ ਰਹੇ ਨੇ ਕਿ ਉਹ ਹਰ ਦਿਲ ਦੀ ਜਾਣਨ ਵਾਲਾ ਹੈ, ਅੰਤਰਜਾਮੀ ਹੈ, ਉਹ ਵੇਖਦਾ, ਉਹ ਸੁਣਦਾ ਹੈ। ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਦੁਨਿਆਵੀ ਉਦਾਹਰਣ ਦੇ ਕੇ ਵੀ, ਸਾਖੀ ਵਰਤ ਕੇ ਵੀ ਸਾਨੂੰ ਸਿੱਖਿਆ ਦਿੱਤੀ ਹੈ। ਸਾਖੀ ਇਹ ਸੀ ਵੀ ਜਿਵੇਂ ਇੱਕ ਵਾਰ ਇੱਕ ਹਿਰਨੀ, ਉਹਦਾ ਸ਼ਿਕਾਰ ਕਰਨ ਵਾਸਤੇ ਸ਼ਿਕਾਰੀ ਨੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਸੀ। ਇੱਕ ਪਾਸੇ ਹੱਥ ਵਿੱਚ ਸ਼ਸਤਰ ਪਕੜ ਕੇ ਆਪ ਖੜਾ, ਦੂਸਰੇ ਪਾਸੇ ਜਾਲ ਫਾਹੀ ਕਿ ਜੇ ਹਿਰਨੀ ਇੱਧਰ ਨੂੰ ਭੱਜੇਗੀ ਤੇ ਉਹ ਫਾਹੀ ਵਿੱਚ ਜਾਲ ਵਿੱਚ ਫਸੇਗੀ, ਤੀਸਰੇ ਪਾਸੇ ਉਹਨੇ ਸ਼ਿਕਾਰੀ ਕੁੱਤਾ ਬਿਠਾ ਦਿੱਤਾ ਤੇ ਚੌਥੇ ਪਾਸੇ ਜੰਗਲ ਨੂੰ ਅੱਗ ਲਾ ਦਿੱਤੀ ਕਿ ਹਿਰਨੀ ਜਿਹੜੀ ਆ ਜਦੋਂ ਜਾਗੇਗੀ ਤੇ ਮੈਂ ਇਹਦਾ ਸ਼ਿਕਾਰ ਕਰਾਂਗਾ, ਇਹ ਕਿਸੇ ਪਾਸੇ ਵੀ ਭੱਜੇਗੀ ਤੇ ਬਚ ਨਹੀਂ ਸਕੇਗੀ। ਪਰ ਜਦੋਂ ਮਾਲਕ ਰਾਖਾ ਹੋਵੇ, ਮਾਲਕ ਬਚਾਉਣ ਵਾਲਾ ਹੋਵੇ, ਜਿਸ ਕਾ ਸਾਸ ਨਾ ਕਾਢਤ ਆਪ ਤਾਂ ਕੋ ਰਾਖਤ ਦੇ ਕਰ ਹਾਥ। ਗਰੀਬ ਨਿਵਾਜ ਨੇ ਐਸਾ ਕੌਤਕ ਵਰਤਾਇਆ ਕਿ ਸ਼ਿਕਾਰੀ ਦੇ ਪੈਰਾਂ ਨੂੰ ਸੱਪ ਨੇ ਡੰਗ ਮਾਰਿਆ, ਉਹਦੇ ਹੱਥ ਵਿੱਚ ਪਕੜੀ ਹੋਈ ਬੰਦੂਕ ਚੱਲ ਗਈ ਤੇ ਸਾਹਮਣੇ ਜਿਹੜਾ ਕੁੱਤਾ ਬੈਠਾ ਸੀ ਉਹਨੂੰ ਗੋਲੀ ਲੱਗਣ ਦੇ ਨਾਲ ਕੁੱਤੇ ਦੀ ਮੌਤ ਹੋ ਗਈ। ਪਰਮੇਸ਼ਰ ਨੇ ਐਸੀ ਬਿੱਦ ਬਣਾ ਦਿੱਤੀ ਕਿ ਹਵਾ ਦਾ ਰੁੱਖ ਦੂਸਰੇ ਪਾਸੇ ਨੂੰ ਹੋਇਆ, ਅੱਗ ਜਿਹੜੀ ਸੀ ਉਹ ਜਾਲ ਵਾਲੇ ਪਾਸੇ ਉੱਧਰ ਨੂੰ ਚਲੀ ਗਈ, ਉਹਨੇ ਉਹ ਫਾਹੀ ਸਾੜ ਕੇ ਖਤਮ ਕਰ ਦਿੱਤੀ, ਹਿਰਨੀ ਬਿਲਕੁਲ ਆਜ਼ਾਦ ਹੋ ਗਈ। ਸਹਿਸਕ੍ਰਿਤ ਸਲੋਕਾਂ ਵਿੱਚ ਇਹ ਉਦਾਹਰਨ ਨੇ ਸਾਖੀ ਸੰਕੇਤਕ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਨੇ ਵਰਤੀ ਹੈ। ਮ੍ਰਿਗੀ ਪੇਖੰਤ ਬਦਕ, ਬਦਕ ਕਹਿੰਦੇ ਨੇ ਸ਼ਿਕਾਰੀ ਨੂੰ ਤੇ ਮ੍ਰਿਗੀ ਕਹਿੰਦੇ ਨੇ ਹਿਰਨੀ ਨੂੰ। ਕਹਿੰਦੇ ਜਦੋਂ ਸ਼ਿਕਾਰੀ ਹਰ ਤਰ੍ਹਾਂ ਉਸ ਹਿਰਨੀ ਵੱਲ ਵੇਖ ਰਿਹਾ, ਇੱਥੇ ਤੱਕ ਕਿ ਉਹ ਨਿਸ਼ਾਨਾ ਲਾਈ ਬੈਠਾ, ਉਹ ਪੂਰੀ ਤਰ੍ਹਾਂ ਤਿਆਰੀ ਕਰਕੇ ਬੈਠਾ, ਪਰ ਹਾਰੇਣ ਲੱਖ ਆਵਦੈ ਹੱਥ ਵਿੱਚ ਪਕੜਿਆ ਸ਼ਸਤਰ, ਬਿਲਕੁਲ ਸਿੱਧਾ ਨਿਸ਼ਾਨਾ ਲਾ ਕੇ ਖੜੋਤਾ ਤੇ ਹਰ ਰਸਤਾ ਉਹਨੇ ਬੰਦ ਕੀਤਾ ਹੋਇਆ ਵੀ ਜੇ ਹਿਰਨੀ ਜਦੋਂ ਜਾਗੇਗੀ ਜਿੱਧਰ ਨੂੰ ਵੀ ਭੱਜੇਗੀ ਮੈਂ ਇਹਦਾ ਸ਼ਿਕਾਰ ਕਰ ਲਵਾਂਗਾ। ਮ੍ਰਿਗੀ ਪੇਖੰਤ ਬਦਕ ਪ੍ਰਹਾਰੇਣ ਲੱਖ ਆਵਦੈ ਅਹੋ ਜਸ ਰਖੇਣ ਗੋਪਾਲੈ ਨਾਨਕ ਰੋਮ ਨਾ ਸਿੱਧ ਅਤੇ। ਹੇ ਭਾਈ ਵਾਹ, ਜਿਸ ਜੀਵ ਦੀ ਮਾਲਕ ਰੱਖਿਆ ਕਰਨ ਵਾਲਾ ਹੋਵੇ ਉਹਦਾ ਤੇ ਕੋਈ ਰੋਮ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਇਸ ਕਰਕੇ ਜਦੋਂ ਪਰਮੇਸ਼ਰ ਰਾਖਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਉਹਦੇ ਵਿੱਚ ਵੀ ਜ਼ਿਕਰ ਕੀਤਾ, ਚੂੰ ਹੱਕ ਜਾਰ ਬਾਸ਼ਦ ਚੇ ਦੁਸ਼ਮਨ ਕੁਨਦ, ਜਿਹਦਾ ਪਰਮੇਸ਼ਰ ਮਿੱਤਰ ਹੋਵੇ ਤੇਰੇ ਵਰਗੇ ਦੁਸ਼ਮਣ ਉਹਦਾ ਕੀ ਵਿਗਾੜ ਸਕਦੇ ਨੇ, ਵੇਖ ਨਾ ਪੇਚੀ ਦਾ ਮੂਏ ਨਾ ਰੰਜੀ ਦਾ ਤਨ, ਨਾ ਮੇਰਾ ਕੋਈ ਵਾਲ ਵਿੰਗਾ ਹੋਇਆ ਨਾ ਮੇਰੇ ਤਨ ਤੇ ਕੋਈ ਝਰੀਟ ਆਈ ਹੈ। ਇਸੇ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਵੀ ਜ਼ਿਕਰ ਕਰਦੇ ਨੇ ਵੀ ਜਿਸ ਮਨੁੱਖ ਤੇ ਬੜੀ ਵੱਡੀ ਮੁਸ਼ਕਲ ਆ ਜਾਵੇ, ਦੁਸ਼ਮਣ ਵੀ ਉਹਦੇ ਤੇ ਹਾਵੀ ਹੋ ਜਾਣ, ਰਿਸ਼ਤੇਦਾਰ ਵੀ ਸਾਥ ਛੱਡ ਦੇਣ, ਸਾਰੇ ਆਸਰੇ ਮੁੱਕ ਜਾਣ, ਪਰ ਜੇ ਪਰਮੇਸ਼ਰ ਰਾਖੀ ਕਰਨ ਵਾਲਾ ਹੋਵੇ ਤੇ ਉਹ ਤੱਤੀ ਵਾਹ ਨਹੀਂ ਲੱਗਣ ਦਿੰਦਾ। ਜਾਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ, ਕਿਉਂਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌ ਗਿਰਦ ਹਮਾਰੇ ਰਾਮਕਾਰ ਦੁੱਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖ ਦੀਆ ਏਕਾ ਲਿਵਲਾਈ, ਰਹਾਓ ਰਾਖ ਲੀਏ ਤਿਨ ਰੱਖਣ ਹਾਰ ਸਭ ਵਿਆਦ ਮਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਕਹਿੰਦੇ ਉਹ ਰੱਖਣ ਵਾਲਾ ਹੈ, ਰੱਖੇ ਰੱਖਣ ਹਾਰ
ਉਹ ਤਾਂ ਹਰ ਵੇਲੇ ਸਾਡੀ ਰਾਖੀ ਕਰਨ ਵਾਲਾ ਹੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਪੇਟ ਹੀ ਕੇ ਪੱਟ ਬੀਚ ਬਚਾਵੇ। ਉਹ ਮਾਤਾ ਦੇ ਪੇਟ ਵਿੱਚ, ਮਾਤਾ ਦੇ ਉਧਰ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ ਰਹਾਓ। ਭਾਵ ਇਹਨਾਂ ਪਾਵਨ ਗੁਰ ਪੰਕਤੀਆਂ ਵਿੱਚ ਗਰੀਬ ਨਵਾਜ ਨੇ ਸ਼ਬਦ ਦਾ ਜੋ ਅੰਤਰੀਵ ਭਾਵ ਹੈ, ਕੇਂਦਰੀ ਭਾਵ ਹੈ, ਉਹ ਅੰਕਿਤ ਕੀਤਾ। ਹੁਣ ਆਰੰਭ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਭੈਰੋਂ ਮਹੱਲਾ ਪੰਜਵਾਂ, ਉਠਤ ਸੁਖੀਆ ਬੈਠਤ ਸੁਖੀਆ, ਪਉ ਨਹੀਂ ਲਾਗੈ ਜਾਂ ਐਸੇ ਬੁਝੀਆ। ਗਰੀਬ ਨਵਾਜ ਕਿਰਪਾ ਕਰਦੇ ਨੇ ਕਿ ਜਿਹੜਾ ਸਿਧਾਂਤ ਤੁਹਾਨੂੰ ਰਹਾਉ ਦੇ ਬੰਦ ਵਿੱਚ ਬਖਸ਼ਿਸ਼ ਕੀਤਾ ਨਾ, ਜੇ ਇਹਨੂੰ ਬੁੱਝ ਲਵੋ, ਜੇ ਇਹਨੂੰ ਸਮਝ ਲਵੋ, ਜੇ ਇਹਨੂੰ ਜੀਵਨ ਵਿੱਚ ਧਾਰਨ ਕਰ ਲਵੋ, ਉਹ ਕੀ ਹੈ ਕਿ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਫਿਰ ਤੁਹਾਡੀ ਜ਼ਿੰਦਗੀ ਵਿੱਚੋਂ ਸਾਰੇ ਡਰ ਖਤਮ ਹੋ ਜਾਣਗੇ, ਕਿਉਂਕਿ ਡਰ ਅਸਲ ਵਿੱਚ ਉਦੋਂ ਤੱਕ ਜਦੋਂ ਤੱਕ ਅਸੀਂ ਨਿਰਭਉ ਨਾਲ ਨਹੀਂ ਜੁੜਦੇ। ਸਾਹਿਬ ਕਹਿੰਦੇ ਸੂਰਜ ਦੀ ਪੂਜਾ ਕਰਨ ਵਾਲਿਆ, ਸੂਰਜ ਤੇਰਾ ਡਰ ਕਿਵੇਂ ਖਤਮ ਕਰੇਗਾ, ਕਿਉਂਕਿ ਭੈ ਵਿੱਚ ਸੂਰਜ, ਭੈ ਵਿੱਚ ਚੰਦ। ਚੰਦਰਮਾ ਦੀ ਪੂਜਾ ਕਰਨ ਵਾਲਿਆ, ਚੰਦਰਮਾ ਤੇ ਆਪ ਡਰ ਵਿੱਚ ਹੈ, ਭੈ ਵਿੱਚ ਇੰਦ ਫਿਰੈ ਸਿਰ ਭਾਰ। ਧਰਤੀ ਦੀ ਪੂਜਾ ਕਰਨ ਵਾਲਿਆ, ਆਕਾਸ਼ ਦੀ ਪੂਜਾ ਕਰਨ ਵਾਲਿਆ, ਤਾਰੇ ਨਛੱਤਰਾਂ ਦੀ ਪੂਜਾ ਕਰਨ ਵਾਲਿਆ, ਪਾਣੀ ਦੀ ਪੂਜਾ ਕਰਨ ਵਾਲਿਆ, ਇਹ ਤਾਂ ਸਾਰੇ ਕਿਸੇ ਦੇ ਡਰ ਵਿੱਚ ਨੇ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਸਗਲਿਆਂ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਆਸਾ ਦੀ ਵਾਰ ਨੂੰ ਸੁਣਦਿਆਂ ਵੇਖੋ ਸਦੀਆਂ ਹੋ ਗਈਆਂ, ਪਰ ਗੱਲ ਨੂੰ ਬੁੱਝਣਾ ਸੀ ਨਾ ਵੀ ਪਰਮੇਸ਼ਰ ਹੀ ਨਿਰਭਉ ਹੈ ਤੇ ਜਿਹੜਾ ਉਹਦੇ ਨਾਲ ਜੁੜੇਗਾ ਉਹਦਾ ਡਰ ਖਤਮ ਹੋਵੇਗਾ। ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਜੀਵ ਨਿਰਭਉ ਪ੍ਰਭੂ ਨਾਲ ਜੁੜੇਗਾ ਉਹਦੇ ਡਰ ਖਤਮ ਹੋਣਗੇ, ਕਿਉਂਕਿ ਨਿਰਭੈ ਭਜਨ ਭ੍ਰਮ ਪੈਦਲ ਭਜਾਏ ਹੈ ਭਾਈ ਗੁਰਦਾਸ ਜੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨਕਾ ਭਉ ਸਭ ਗਵਾਸੀ। ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਤੱਤੀ ਤਵੀ ਤੇ ਬੈਠੇ ਸਨ, ਵੇਖੋ ਜੇਠ ਦਾ ਮਹੀਨਾ ਤੱਤਾ, ਚੰਦੂ ਤੱਤਾ, ਜਹਾਂਗੀਰ ਤੱਤਾ, ਸ਼ੇਖ ਅਹਿਮਦ ਸਰਹੰਦੀ, ਸ਼ੇਖ ਬੁਖਾਰੀ ਤੱਤੇ, ਪ੍ਰਿਥੀ ਚੰਦ ਤੱਤਾ, ਲੋਹ ਤੱਤੀ, ਰੇਤਾ ਤੱਤੀ, ਦੇਗ ਦਾ ਪਾਣੀ ਤੱਤਾ, ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਠੰਡੇ ਸਨ, ਸ਼ਾਂਤ ਸਨ। ਜਦੋਂ ਸਾਈਂ ਮੀਆਂ ਮੀਰ ਨੇ ਪੁੱਛਿਆ, ਪਾਤਸ਼ਾਹ ਏਡਾ ਵੱਡਾ ਕਸ਼ਟ ਤੇ ਡਰ ਕਿਉਂ ਨਹੀਂ ਆਉਂਦਾ? ਸਾਹਿਬ ਕਹਿੰਦੇ ਸੋ ਡਰੈ ਜੇ ਪਾਪ ਕਮਾਵਦਾ। ਡਰੇ ਪ੍ਰਿਥੀ ਚੰਦ, ਡਰੇ ਚੰਦੂ, ਡਰੇ ਜਹਾਂਗੀਰ, ਸਾਨੂੰ ਡਰਨ ਦੀ ਕੀ ਲੋੜ ਹੈ? ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਗਸੇਤ, ਤੂੰ ਸੱਚਾ ਆਪ ਨਿਆਉ ਸੱਚ ਤਾਂ ਡਰੀਐ ਕੇਤ। ਕਹਿੰਦੇ ਜਿਹੜਾ ਉਸ ਨਿਰਭਉ ਨਾਲ ਜੁੜ ਗਿਆ ਉਹ ਫਿਰ ਕਿਉਂ ਡਰੇ? ਇਸ ਕਰਕੇ ਜਿੰਨੇ ਇਹ ਗੱਲ ਬੁੱਝ ਲਈ, ਭਉ ਨਹੀਂ ਲੱਗੈ ਜਾਂ ਐਸੇ ਬੁਝੀਆ, ਜਿੰਨੇ ਇਹ ਬੁੱਝ ਲਿਆ ਰਾਖਾ ਏਕ ਹਮਾਰਾ ਸੁਆਮੀ, ਜਦੋਂ ਇੱਕ ਤੋਂ ਥਿੜਕ ਕੇ ਕੋਈ ਦੂਜਾ ਕੋਈ ਤੀਜਾ ਸਾਡੀ ਜ਼ਿੰਦਗੀ ਵਿੱਚ ਆਵੇਗਾ ਨਾ, ਫਿਰ ਡਰ ਖਤਮ ਨਹੀਂ ਹੋਣਗੇ। ਸਾਹਿਬ ਕਹਿੰਦੇ ਜਦੋਂ ਇਹ ਬੁੱਝ ਲਿਆ ਫਿਰ ਡਰ ਖਤਮ ਹੋ ਜਾਣਗੇ। ਫਿਰ ਉਠਤ ਸੁਖੀਆ ਬੈਠਤ ਸੁਖੀਆ, ਉੱਠਦਿਆਂ ਬਹਿੰਦਿਆਂ ਹਰ ਸਮੇਂ ਮਨੁੱਖ ਆਤਮਕ ਜੀਵਨ ਦਾ ਸੁੱਖ, ਆਤਮਕ ਜੀਵਨ ਦਾ ਆਨੰਦ ਮਾਣੇਗਾ। ਕਿਉਂਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਇਹ ਅਵਸਥਾ ਬਣ ਜਾਵੇ, ਉਠਤ ਬੈਠਤ ਸੋਵਤ ਨਾਮ, ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ, ਫਿਰ ਉੱਠਦਿਆਂ ਵੀ ਸੁਖੀ, ਬਹਿੰਦਿਆਂ ਵੀ ਸੁਖੀ। ਸਾਹਿਬ ਕਹਿੰਦੇ ਫਿਰ ਤਾਂ ਤੱਤੀ ਤਵੀ ਤੇ ਵੀ ਸੁਖੀ, ਦੇਗਾਂ ਵਿੱਚ ਉੱਬਲ ਕੇ ਵੀ ਸੁਖੀ, ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਸੁਖੀ, ਕਿਉਂਕਿ ਦੁੱਖ ਨਾ ਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਦੇ ਹਿਰਦੇ ਵਿੱਚੋਂ ਸੁਖਮਨੀ ਸਾਹਿਬ ਉਚਾਰਨ ਹੁੰਦਾ ਤੇ ਉੱਥੇ ਵੀ ਰਹਾਓ ਦੇ ਬੰਦ ਵਿੱਚ ਸਾਨੂੰ ਪਰਮੇਸ਼ਰ ਦੇ ਨਾਮ ਨਾਲ ਹੀ ਜੋੜਿਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਕਿ ਪ੍ਰਭੂ ਦਾ ਨਾਮ ਜਪ ਕੇ ਹੀ ਅਸਲ ਵਿੱਚ ਸੁੱਖ ਮਿਲਣਾ, ਪ੍ਰਭੂ ਦੀ ਕੀਰਤੀ ਕਰਕੇ। ਉਹ ਚਾਹੇ ਬਾਣੀ ਪੜ੍ਹ ਕੇ ਹੋਵੇ, ਨਾਮ ਜਪ ਕੇ ਹੋਵੇ,
ਉਹਦੀਆਂ ਕਥਾ ਕਹਾਣੀਆਂ ਕਰਕੇ ਹੋਵੇ, ਗੁਰਮੰਤਰ ਮੂਲ ਮੰਤਰ ਦਾ ਜਪ ਕਰਕੇ ਹੋਵੇ, ਉਹਦੀ ਸਿਫਤ ਸਲਾਹ ਹੀ ਅਸਲ ਵਿੱਚ ਸਾਨੂੰ ਸੁੱਖ ਦੇਣ ਵਾਲੀ ਹੈ। ਗਰੀਬ ਨਵਾਜ ਨੇ ਕਿਰਪਾ ਕੀਤੀ, ਫਿਰ ਉੱਠਦਿਆਂ ਬਹਿੰਦਿਆਂ ਹਰ ਵੇਲੇ ਮਨੁੱਖ ਸੁਖੀ ਹੋ ਜਾਂਦਾ। ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਰਾਮਸਰ ਸਾਹਿਬ ਦੇ ਸਥਾਨ ਤੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾ ਰਹੇ ਸਨ ਤੇ ਅਖੌਤੀ ਕਵੀ ਚੁੱਕੇ ਚੁਕਾਏ ਆ ਕੇ ਕਹਿਣ ਲੱਗੇ, ਸਾਡੀ ਰਚਨਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕਰੋ। ਸੰਖੇਪ ਵਿੱਚ ਅਰਜ ਕਰਾਂ ਕਿ ਉਹਨਾਂ ਵਿੱਚੋਂ ਇੱਕ ਸੱਜੂ ਕਵੀ ਵੀ ਸੀ, ਜਿਹੜਾ ਕਹਿਣ ਲੱਗਾ ਜੀ, ਜੋ ਸੁੱਖ ਸੱਜੂ ਦੇ ਚਬਾਰੇ ਨਾ ਬਲਖ ਨਾ ਬੁਖਾਰੇ। ਸਾਹਿਬ ਨੇ ਇਨਕਾਰ ਕਰ ਦਿੱਤਾ, ਕਹਿਣ ਲੱਗੇ ਤੇਰੇ ਕੱਚੇ ਬੋਲ ਇਹ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਨਹੀਂ ਹੋ ਸਕਦੇ, ਤੇਰਾ ਸੁੱਖ ਤੇਰੇ ਚਬਾਰੇ ਤੱਕ ਹੀ ਹੈ। ਤੂੰ ਬਲਖ ਸ਼ਹਿਰ ਵਿੱਚ ਚਲਿਆ ਜਾਵੇਂ, ਬੁਖਾਰੇ ਸ਼ਹਿਰ ਚਲਿਆ ਜਾਵੇਂ, ਤੂੰ ਤੇ ਦੁਖੀ ਹੋ ਜਾਣਾ। ਤੇਰੇ ਵਰਗੇ ਬੰਦੇ ਨੂੰ ਘਰ ਛੱਡਣਾ ਪਵੇ, ਘਰ ਤੋਂ ਬਾਹਰ ਪੈਰ ਰੱਖਣਾ ਪਵੇ, ਤੇਰਾ ਸੁੱਖ ਖਤਮ। ਗੁਰਬਾਣੀ ਵਿੱਚ ਤਾਂ ਉਹ ਸੁੱਖ ਹੈ ਜਿਹੜਾ ਹੱਦਾਂ ਤੋਂ ਪਾਰ ਹੈ, ਜਿਹੜਾ ਲੋਕ ਪ੍ਰਲੋਕ ਤੋਂ ਵੀ ਅੱਗੇ ਹੈ। ਹਾਲਤ ਸੁੱਖ ਪਲਤ ਸੁੱਖ ਨਿੱਤ ਸੁੱਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ, ਜੈ ਜਾਈਐ ਤਹਾਂ ਸੁਹੇਲੇ। ਜਿਹੜਾ ਸੁੱਖ ਹਰ ਥਾਂ ਤੇ ਮਨੁੱਖ ਦੇ ਨਾਲ ਰਹਿੰਦਾ, ਮਨੁੱਖ ਨੂੰ ਦੁਖੀ ਨਹੀਂ ਹੋਣ ਦਿੰਦਾ। ਉਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਉਹ ਉੱਠਦਿਆਂ ਵੀ ਸੁਖੀ, ਬਹਿੰਦਿਆਂ ਵੀ ਸੁਖੀ, ਉਹਦੇ ਡਰ ਖਤਮ ਹੋ ਜਾਂਦੇ, ਉਹਨੂੰ ਕੋਈ ਡਰ ਪਾਉਂਦਾ ਨਹੀਂ। ਜਾਂ ਐਸੇ ਬੁਝੀਆ ਜਿਹੜਾ ਇਹ ਗੱਲ ਬੁੱਝ ਲਵੇ, ਕਿਹੜੀ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾਂ ਕਾ ਅੰਤਰ ਜਾਮੀ ਰਹਾਓ, ਕਿ ਸਾਡਾ ਸਾਰਿਆਂ ਦਾ ਰੱਖਿਅਕ ਕੇਵਲ ਇੱਕ ਪਰਮੇਸ਼ਰ ਹੈ ਤੇ ਉਹੀ ਹਰ ਇੱਕ ਦੇ ਦਿਲ ਦੀ ਹਰ ਇੱਕ ਦੇ ਅੰਦਰ ਦੀ ਜਾਣਨ ਵਾਲਾ ਹੈ। ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਜਿਸ ਜੀਵ ਨੂੰ ਇਹ ਸਮਝ ਆ ਜਾਵੇ ਕਿ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾਂ ਕਾ ਅੰਤਰਜਾਮੀ, ਉਹਨੂੰ ਫਿਰ ਇਹ ਵੀ ਸਮਝ ਆ ਜਾਂਦੀ ਹੈ ਕਿ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਇਹ ਪ੍ਰਭੂ ਅਸੀਂ ਜਿੱਥੇ ਕਿੱਥੇ ਵੀ ਜਾਈਏ ਉੱਥੇ ਤੂੰ ਵਰਤ ਰਿਹਾ, ਤੂੰ ਸਭਨੀ ਥਾਈ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਓ। ਵੇਖੋ ਕੋਈ ਫਰਕ ਨਹੀਂ ਪਿਆ, ਜੇ ਲੋੜ ਪਈ ਤੇ ਗੁਰੂ ਤੇਗ ਬਹਾਦਰ ਸਾਹਿਬ ਅੰਮ੍ਰਿਤਸਰ ਛੱਡ ਕੇ ਬਾਬੇ ਬਕਾਲੇ ਸਾਹਿਬ ਦੀ ਧਰਤੀ ਤੇ ਚਲੇ ਗਏ, ਜੇ ਲੋੜ ਪਈ ਤੇ ਬਾਬਾ ਬਕਾਲਾ ਸਾਹਿਬ ਛੱਡ ਕੇ ਆਨੰਦਪੁਰ ਸਾਹਿਬ ਚਲੇ ਗਏ, ਜੇ ਲੋੜ ਪਈ ਤੇ ਆਨੰਦਪੁਰ ਸਾਹਿਬ ਤੋਂ ਦਿੱਲੀ ਚਾਂਦਨੀ ਚੌਂਕ ਆ ਗਏ, ਸੁੱਖ ਵਿੱਚ ਕੋਈ ਫਰਕ ਨਹੀਂ ਪਿਆ, ਕਿਉਂਕਿ ਅਸਲ ਵਿੱਚ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਜੇ ਪਰਮੇਸ਼ਰ ਦੀ ਸ਼ਰਨ ਵਿੱਚ ਜੀਵ ਹੈ ਤੇ ਫਿਰ ਨਾਵਾਂ ਥਾਵਾਂ ਦਾ ਕੋਈ ਫਰਕ ਨਹੀਂ ਪੈਂਦਾ। ਸਾਹਿਬ ਕਹਿੰਦੇ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਤੂੰ ਹਰ ਥਾਂ ਤੇ ਵਰਤ ਰਿਹਾ, ਤੂੰ ਹਰ ਥਾਂ ਤੇ ਮੌਜੂਦ ਹੈ ਤੇ ਜਦੋਂ ਤੇਰੇ ਨਾਲ ਜੁੜਾਂਗੇ, ਸੋਏ ਅਚਿੰਤਾ ਜਾਗ ਅਚਿੰਤਾ, ਫਿਰ ਸਾਡਾ ਜਾਗਣਾ ਵੀ ਬਿਲਕੁਲ ਫਿਕਰ ਰਹਿਤ ਹੋਵੇਗਾ, ਸਾਡੀ ਨੀਂਦ ਵੀ ਫਿਕਰ ਰਹਿਤ ਹੋਵੇਗੀ। ਜਹਾਂਗੀਰ ਕਿਉਂ ਡਰਦਾ ਸੀ? ਸਾਹਿਬ ਕਹਿੰਦੇ ਜਦੋਂ ਪਾਪ ਹੁੰਦੇ ਨੇ ਨਾ, ਜਦੋਂ ਪਰਮੇਸ਼ਰ ਤੋਂ ਮਨੁੱਖ ਟੁੱਟ ਕੇ ਪਾਪ ਕਰਦਾ, ਰਾਜ ਅਭਿਮਾਨ ਕਰਦਾ ਤੇ ਫਿਰ ਉਹਨੂੰ ਅੱਗੇ ਵੇਖੇ ਪਿੱਛੇ ਵੇਖੇ ਤੇ ਹਰ ਵੇਲੇ ਡਰ ਹੀ ਆਉਂਦਾ। ਪਾਸ਼ਾ ਬਾਗ ਡਰਾਵਣੋ ਆਗੈ ਅਗਨ ਤਲਾਓ, ਰੱਬ ਤੋਂ ਟੁੱਟਣ ਦੀ ਦੇਰ ਹੈ। ਜੇ ਪਿੱਛੇ ਵੇਖੋਗੇ ਤਿੰਜ ਲੱਗੇਗਾ ਜਿਵੇਂ ਡਰਾਉਣਾ ਬਾਗ ਮੂੰਹ ਖੋਲ ਕੇ ਖਾਣ ਲਈ ਆ ਰਿਹਾ। ਜੇ ਉਸ ਬਾਗ ਤੋਂ ਬਚਣ ਲਈ ਅੱਗੇ ਭੱਜੋਗੇ ਤਿੰਜ ਲੱਗੇਗਾ, ਅੱਗੇ ਅੱਗ ਦਾ ਤਲਾ ਹੈ, ਡਿੱਗ ਪਵਾਂਗੇ, ਸੜ ਜਾਵਾਂਗੇ। ਜਹਾਂਗੀਰ ਤਾਂ ਤ੍ਰਬਕ ਤ੍ਰਬਕ ਕੇ ਮੰਜੇ ਤੋਂ ਥੱਲੇ ਡਿੱਗਦਾ ਸੀ, ਜਹਾਂਗੀਰ ਤਾਂ ਥੱਲੇ ਡਿੱਗ ਕੇ ਦੁਖੀ ਹੁੰਦਾ ਸੀ, ਔਰੰਗਜ਼ੇਬ ਨੂੰ ਤਾਂ ਡਰ ਲੱਗਦਾ ਸੀ। ਗਰੀਬ ਨਵਾਜ ਨੇ ਇਹ ਉਦਾਹਰਣਾਂ ਦੇਖ ਕੇ ਸਮਝਾਇਆ, ਕਹਿਣ ਲੱਗੇ ਉਹਦਾ ਸੌਣਾ ਵੀ ਉਹਦਾ ਜਾਗਣਾ ਵੀ ਫਿਰ ਚਿੰਤਾ ਰਹਿਤ ਹੋ ਜਾਂਦਾ ਜਿਹੜਾ ਪਰਮੇਸ਼ਰ ਨਾਲ ਜੁੜ ਜਾਂਦਾ, ਕਿਉਂਕਿ ਜਾਂਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਿਸਤ ਕੁਟੰਬ ਪਲੇਟਿਆ ਕਦੇ ਹਰਕ ਕਦੇ ਸੋਗ, ਗਾਉਣ ਕਰੇ ਚੌਂ ਕੁੰਟਕਾ ਘੜੀ ਨਾ ਬੈਸਣ ਸੋਏ, ਚਿੱਤ ਆਵੈ ਉਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ। ਫਿਰ ਮਨੁੱਖ ਦਾ ਸੌਣਾ ਵੀ ਮਨੁੱਖ ਦਾ ਜਾਗਣਾ ਵੀ ਇਹ ਚਿੰਤਾ ਰਹਿਤ ਹੋ ਜਾਂਦਾ ਹੈ, ਭਾਵ ਉਹਨੂੰ ਕੋਈ ਫਿਕਰ ਉਹਨੂੰ ਕੋਈ ਝੋਰੇ ਜਿਹੜੇ ਨੇ ਉਹ ਆਣ ਕੇ
ਪੌਂਦੇ ਨਹੀਂ ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ। ਜਦੋਂ ਅਚਿੰਤ ਪ੍ਰਭੂ ਨਾਲ ਜੁੜਾਂਗੇ ਸਾਰੀਆਂ ਚਿੰਤਾਵਾਂ ਸਾਰੇ ਡਰ ਜਿਹੜੇ ਨੇ ਉਹ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਇਹੀ ਕਾਰਨ ਕਿ ਜਿਹੜੇ ਪਰਮੇਸ਼ਰ ਨਾਲ ਜੁੜ ਗਏ ਉਹਨਾਂ ਦਾ ਸੌਣਾ ਤੇ ਜਾਗਣਾ ਹਰ ਕਿਰਿਆ ਸਹਿਜ ਅਡੋਲਤਾ ਵਿੱਚ ਹੁੰਦੀ ਹੈ। ਸਹਿਜੇ ਜਾਗੈ ਸਹਿਜੇ ਸੋਵੈ, ਉਹਨਾਂ ਦਾ ਜਾਗਣਾ ਵੀ ਭਲਾ ਉਹਨਾਂ ਦਾ ਸੌਣਾ ਵੀ ਭਲਾ। ਵੇਖੋ ਜਦੋਂ ਪਰਮੇਸ਼ਰ ਤੋਂ ਵਿਛੋੜੇ ਦਾ ਜ਼ਿਕਰ ਕੀਤਾ ਨਾ ਸਤਿਗੁਰਾਂ ਨੇ ਤੇ ਸਾਹਿਬ ਕਹਿੰਦੇ ਭਾਵੇਂ ਦੁਨਿਆਵੀ ਰਾਤ ਹੋਵੇ ਤੇ ਭਾਵੇਂ ਜੀਵਨ ਰੂਪੀ ਰਾਤ ਹੋਵੇ, ਸਿਆਣਿਆਂ ਦਾ ਕਥਨ ਹੈ ਜਿਹੜੀ ਵਿਛੋੜੇ ਵਾਲੀ ਰਾਤ ਹੈ ਨਾ ਇਹ ਬੜੀ ਡਰਾਉਣੀ ਹੈ, ਇਹ ਮੁੱਕਦੀ ਨਹੀਂ, ਜਿਵੇਂ ਬੜੀ ਲੰਮੀ ਹੋ ਜਾਂਦੀ ਹੈ। ਇਹ ਪ੍ਰਭੂ ਜਦੋਂ ਅਸੀਂ ਜੀਵ ਤੁਹਾਡੇ ਤੋਂ ਦੂਰ ਹੋ ਜਾਂਦੇ ਹਾਂ ਤੇ ਫਿਰ ਸਾਨੂੰ ਇੰਜ ਲੱਗਦਾ ਰੈਣ ਅੰਧਾਰੀ ਕਾਰੀਆ ਕਵਣ ਜੁਗਤ ਜਿੱਤ ਭੋਰ, ਆ ਜੀਵਨ ਰੂਪੀ ਰਾਤ ਬੜੀ ਕਾਲੀ ਬੋਲੀ ਬੜੀ ਡਰਾਉਣੀ ਹੈ, ਕਦੋਂ ਦਿਨ ਚੜ੍ਹੇ ਭਾਵ ਕਦੋਂ ਇਹ ਰਾਤ ਮੁੱਕੇ। ਪਰ ਜਦੋਂ ਤੁਹਾਡੇ ਨਾਲ ਜੁੜ ਗਏ ਤੇ ਫਿਰ ਕਿਹਾ ਨਹੀਂ ਵੱਧ ਸੁੱਖ ਰੈਨੜੀਏ, ਹੇ ਰਹਿਣ ਹੇ ਰਾਤ ਤੂੰ ਵੱਧ ਤੂੰ ਲੰਮੀ ਹੋ, ਕਿਉਂਕਿ ਹੁਣ ਤੇ ਮੈਂ ਪਰਮੇਸ਼ਰ ਨਾਲ ਜੁੜਿਆ। ਵੱਧ ਸੁੱਖ ਰੈਨੜੀਏ ਪ੍ਰੇ ਪ੍ਰੇਮ ਲੱਗਾ, ਪਰ ਸ਼ਰਤ ਇਹ ਕਿ ਘੱਟ ਦੁੱਖ ਨੀਂਦੜੀਏ ਪਰਸੋਂ ਸਦਾ ਪੱਗਾ, ਹੇ ਰਾਤ ਤੂੰ ਲੰਮੀ ਹੋ ਪਰ ਹੇ ਨੀਂਦ ਤੂੰ ਘੱਟ ਕੇ ਮੈਂ ਜਾਗ ਕੇ ਪਰਮੇਸ਼ਰ ਨਾਲ ਜੁੜਿਆ ਰਵਾਂ। ਤੇ ਜਦੋਂ ਸੁੱਤਿਆਂ ਵੀ ਪਰਮੇਸ਼ਰ ਨਾਲ ਜੁੜ ਗਏ ਤੇ ਫਿਰ ਕਹਿ ਦਿੱਤਾ ਸੁਣ ਸਖੀਏ ਮੇਰੀ ਨੀਂਦ ਭਲੀ ਮੈਂ ਆਪਣੜਾ ਪਿਰ ਮਿਲਿਆ, ਆਓ ਸੁਭਾਗੀ ਨੀਂਦੜੀਏ ਮਤ ਸ਼ੈ ਦੇਖਾਂ ਸੋਏ, ਫਿਰ ਤਾਂ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਹੇ ਭਾਈ ਜਦੋਂ ਸਮਝ ਆ ਜਾਵੇ ਕਿ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾਂ ਕਾ ਅੰਤਰਜਾਮੀ, ਮਨੁੱਖ ਦਾ ਸੌਣਾ ਜਾਗਣਾ ਫਿਕਰ ਰਹਿਤ ਹੋ ਜਾਂਦਾ, ਕਿਉਂਕਿ ਜੀਵ ਨੂੰ ਇਹ ਵਿਸ਼ਵਾਸ ਆ ਜਾਂਦਾ ਕਿ ਹਰ ਥਾਂ ਤੇ ਮੇਰਾ ਪ੍ਰਭੂ ਵਰਤ ਰਿਹਾ, ਹਰ ਥਾਂ ਤੇ ਉਹ ਮੌਜੂਦ ਹੈ, ਕਿਉਂਕਿ ਜਿੱਥੇ ਵੀ ਚਲੇ ਜਾਈਏ ਸਾਰੀ ਧਰਤੀ ਜਿਹੜੀ ਹੈ ਉੱਥੇ ਪਰਮਾਤਮਾ ਦੀ ਹੋਂਦ ਹੈ, ਪਰਮਾਤਮਾ ਵਿਆਪਕ ਹੈ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦਿਰੜਾਇਆ। ਹੇ ਨਾਨਕ ਕੇ ਕਹੋ ਕਿ ਮੇਰੇ ਗੁਰੂ ਨੇ ਮੈਨੂੰ ਇਹ ਉਪਦੇਸ਼ ਦ੍ਰਿੜ ਕਰਾ ਦਿੱਤਾ। ਉਹ ਉਪਦੇਸ਼ ਕਿਹੜਾ? ਰਾਖਾ ਏਕ ਹਮਾਰਾ ਸਵਾਮੀ, ਰਾਖਾ ਏਕ ਹਮਾਰਾ ਸਵਾਮੀ। ਸਗਲ ਘਟਾਂ ਕਾ ਅੰਤਰ ਜਾਮੀ, ਸਗਲ ਘਟਾਂ ਕਾ ਅੰਤਰ ਜਾਮੀ, ਜਦੋਂ ਆ ਉਪਦੇਸ਼ ਦ੍ਰਿੜ ਕਰਵਾ ਦਿੱਤਾ। ਮੰਤਰ ਦਾ ਅਰਥ ਹੈ ਉਪਦੇਸ਼। ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਮੰਤਰ ਸ਼ਬਦ ਸੰਸਕ੍ਰਿਤ ਦੇ ਵਿੱਚ ਜਿਹੜਾ ਸਲਾਹ ਦੇਣ ਵਾਲਾ ਹੁੰਦਾ ਨਾ ਉਹਨੂੰ ਕਹਿੰਦੇ ਨੇ ਕਿ ਜਿਹੜਾ ਮੰਤਰੀ ਹੈ ਉਹ ਸਲਾਹ ਦਿੰਦਾ ਤੇ ਸਲਾਹ ਨੂੰ ਮੰਤਰ ਕਿਹਾ ਜਾਂਦਾ। ਗੁਰਬਾਣੀ ਵਿੱਚ ਜਦੋਂ ਮੰਤਰ ਦਾ ਜ਼ਿਕਰ ਆਵੇ ਉੱਥੇ ਜੰਤਰ ਮੰਤਰ ਟੂਣੇ ਟਮਾਣੇ ਵਾਲਾ ਮੰਤਰ ਨਹੀਂ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਇੱਥੇ ਮੂਲ ਮੰਤਰ ਗੁਰ ਮੰਤਰ ਦਾ ਅਰਥ ਹੈ ਗੁਰੂ ਦੀ ਨੇਕ ਸਲਾਹ, ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਗੁਰੂ ਨੇ ਇਹ ਮੰਤਰ ਇਹ ਉਪਦੇਸ਼ ਦ੍ਰਿੜ ਕਰਵਾ ਦਿੱਤਾ, ਪੱਕਾ ਕਰ ਦਿੱਤਾ ਵੀ ਰਾਖਾ ਕੇਵਲ ਇੱਕ ਹੈ, ਉਹਦੇ ਤੋਂ ਬਿਨਾਂ ਦੂਜਾ ਰਾਖਾ ਨਹੀਂ। ਤੇ ਜਦੋਂ ਇਹ ਉਪਦੇਸ਼ ਦ੍ਰਿੜ ਹੋ ਗਿਆ ਤੇ ਸਾਹਿਬ ਕਹਿੰਦੇ ਫਿਰ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਫਿਰ ਭਾਵੇਂ ਆਪਣੇ ਘਰ ਦੇ ਅੰਦਰ ਹਾਂ ਤੇ ਭਾਵੇਂ ਘਰੋਂ ਬਾਹਰ ਜਾਂਦੇ ਹਾਂ, ਘਰ ਵਿੱਚ ਵੀ ਸੁੱਖ ਹੈ ਤੇ ਬਾਹਰ ਜਾਵਾਂਗੇ ਉੱਥੇ ਵੀ ਸੁੱਖ ਮਿਲੇਗਾ, ਹਿਰਦੇ ਘਰ ਵਿੱਚ ਵੀ ਸੁੱਖ ਤੇ ਬਹਿਰੂਨੀ ਤੌਰ ਤੇ ਵੀ ਸਾਨੂੰ ਸੁੱਖ ਜਿਹੜਾ ਹੈ ਉਹ ਪ੍ਰਾਪਤ ਹੋਵੇਗਾ। ਇਸੇ ਲਈ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ ਦ੍ਰਿੜ ਕਰਾਉਂਦੇ ਨੇ, ਮਾਈ ਮੇਰੇ ਮਨ ਕੋ ਸੁੱਖ ਕੋਟ ਆਨੰਦ ਰਾਜ ਸੁੱਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਹੇ ਮਾਂ
ਮੈਨੂੰ ਹਰ ਥਾਂ ਤੇ ਸੁੱਖ ਜਿਹੜਾ ਉਹ ਪ੍ਰਾਪਤ ਹੋ ਗਿਆ ਤੇ ਪਰਮੇਸ਼ਰ ਨਾਲ ਜੁੜਨ ਕਰਕੇ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਜਿਹੜੇ ਨੇ ਉਹ ਬਿਨਸ ਗਏ ਨੇ। ਕੋਟ ਜਨਮ ਕੇ ਕਿਲ ਬਿਖ ਨਾਸੈ ਸਿਮਰਤ ਪਾਵਨ ਤਨ ਮਨ ਸੁਖ ਦੇਖ ਸਰੂਪ ਪੂਰਨ ਭਈ ਆਸਾ ਦਰਸ਼ਨ ਭੇਟਤ ਉੱਤਰੀ ਭੁੱਖ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਧੇਨ ਪਾਰ ਜਾਤ ਹਰ ਹਰ ਰੁੱਖ ਨਾਨਕ ਸ਼ਰਨ ਗਹੀ ਸੁਖ ਸਾਗਰ ਜਨਮ ਮਰਨ ਫਿਰ ਗਰਭ ਨਾ ਧੁੱਖ। ਜਦੋਂ ਸੁੱਖਾਂ ਦੇ ਸਾਗਰ ਪਰਮੇਸ਼ਰ ਦੀ ਸ਼ਰਨ ਵਿੱਚ ਚਲੇ ਗਏ ਫਿਰ ਤਾਂ ਜਨਮ ਮਰਨ ਦਾ ਜਿਹੜਾ ਫਿਕਰ ਹੈ ਨਾ ਉਹ ਵੀ ਇਹ ਦੁੱਖ ਰੂਪ ਵਿੱਚ ਖਤਮ ਹੋ ਜਾਂਦਾ ਹੈ ਤੇ ਜਦੋਂ ਸਾਰੇ ਦੁੱਖ ਸਾਰੇ ਭੈ ਸਾਰੇ ਡਰ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਂਦੇ ਨੇ ਫਿਰ ਹਰ ਵੇਲੇ ਮਨੁੱਖ ਨੂੰ ਜਿਹੜਾ ਸੁੱਖ ਹੈ ਉਹ ਪ੍ਰਾਪਤ ਹੁੰਦਾ ਹੈ। ਕੋਈ ਵੀ ਦੁੱਖ ਇਹਦੀ ਜ਼ਿੰਦਗੀ ਦੇ ਵਿੱਚ ਆ ਕੇ ਇਹਨੂੰ ਦੁਖੀ ਨਹੀਂ ਕਰ ਸਕਦਾ, ਸਗੋਂ ਉਹ ਦੁੱਖ ਵੀ ਇੰਜ ਲੱਗਣ ਲੱਗ ਪੈਂਦਾ ਜਿਵੇਂ ਸੁੱਖ ਹੋਣ। ਪਰ ਜਦੋਂ ਸੁੱਖਾਂ ਦੇ ਦਾਤੇ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਵਿਸਾਰ ਦਈਏ ਤੇ ਫਿਰ ਸਾਡੇ ਯਤਨਾਂ ਨਾਲ ਸਾਡੇ ਜਿੰਨੇ ਵੀ ਉਪਰਾਲਿਆਂ ਨਾਲ ਪੈਦਾ ਕੀਤੇ ਸੁੱਖ ਨੇ ਸਹੂਲਤਾਂ ਨੇ ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਕਾਰਨ ਆਣ ਕੇ ਬਣਦੇ ਨੇ, ਕਿਉਂਕਿ ਦੁੱਖ ਤਦੇ ਜਾਂ ਵਿਸਰ ਜਾਵੇ, ਭੁੱਖ ਵਿਆਪੈ ਬਹੁ ਵਿਧ ਧਾਵੈ। ਜਦੋਂ ਇੱਕ ਨਾਲ ਜੁੜਾਂਗੇ ਸੁੱਖ ਨਿਧਾਨ ਪ੍ਰਭ ਏਕ ਹੈ ਅਬਨਾਸੀ ਸੁਣਿਆ ਗੁਰੂ ਨੇ ਕਿਰਪਾ ਕਰਕੇ ਜਦੋਂ ਇਹ ਉਪਦੇਸ਼ ਦ੍ਰਿੜ ਕਰ ਦਿੱਤਾ ਪੱਕਿਆਂ ਕਰਵਾ ਦਿੱਤਾ ਕਿ ਸਾਡੀ ਜ਼ਿੰਦਗੀ ਦਾ ਰਾਖਾ ਪਰਮੇਸ਼ਰ ਹੈ ਤੇ ਹਰ ਹਿਰਦੇ ਦੀ ਹਰ ਦਿਲ ਦੀ ਉਹ ਜਾਣਨ ਵਾਲਾ ਅੰਤਰਜਾਮੀ ਹੈ। ਜਦੋਂ ਇਹ ਉਪਦੇਸ਼ ਜ਼ਿੰਦਗੀ ਦੇ ਵਿੱਚ ਪੱਕਾ ਕਰ ਲਿਆ ਦ੍ਰਿੜ ਕਰ ਲਿਆ ਤੇ ਸਾਹਿਬ ਕਹਿੰਦੇ ਫਿਰ ਉੱਠਦਿਆਂ ਬਹਿੰਦਿਆਂ ਸੁੱਖ ਪ੍ਰਾਪਤ ਹੋ ਗਏ, ਸਾਰੇ ਡਰ ਜ਼ਿੰਦਗੀ ਵਿੱਚੋਂ ਖਤਮ ਹੋ ਗਏ, ਸਾਡਾ ਸੌਣਾ ਸਾਡਾ ਜਾਗਣਾ ਇਹ ਫਿਕਰ ਰਹਿਤ ਹੋ ਗਿਆ। ਕਿਉਂਕਿ ਫਿਰ ਤਾਂ ਇੱਕੋ ਹੀ ਚਿੰਤਾ ਕੀਤੀ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਮੌਤ ਦੀ ਚਿੰਤਾ ਨਹੀਂ, ਦੁਨਿਆਵੀ ਤੌਰ ਤੇ ਅਲਪ ਸ਼ਕਤੀਆਂ ਦਾ ਕੋਈ ਡਰ ਨਹੀਂ, ਗ੍ਰਹਿ ਨਛੱਤਰਾਂ ਦਾ ਡਰ ਨਹੀਂ, ਸਾਰੇ ਡਰ ਮੇਰੇ ਗੁਰੂ ਨੇ ਪਰਮੇਸ਼ਰ ਨੇ ਕਿਰਪਾ ਕਰਕੇ ਦੂਰ ਕਰ ਦਿੱਤੇ। ਸਾਹਿਬ ਕਹਿੰਦੇ ਜੇ ਇੱਕ ਦਾ ਡਰ ਰੱਖੋਗੇ ਸਾਰੇ ਡਰ ਖਤਮ ਹੋ ਜਾਣਗੇ, ਡੱਡਾ ਡਰ ਉਪਜੈ ਡਰ ਜਾਏ, ਇੱਕ ਦਾ ਡਰ ਰੱਖੋਗੇ ਤੇ ਸਾਰੇ ਡਰ ਖਤਮ ਹੋਣਗੇ। ਪਰ ਜਦੋਂ ਇੱਕ ਨਾਲੋਂ ਟੁੱਟੋਗੇ ਤੇ ਸਾਰੇ ਡਰ ਜ਼ਿੰਦਗੀ ਵਿੱਚ ਆਉਣਗੇ, ਕਦੇ ਪਾਣੀ ਡਰਾਵੇਗਾ, ਕਦੇ ਹਵਾ ਡਰਾਵੇਗੀ, ਕਦੇ ਅਲਪ ਸ਼ਕਤੀਆਂ ਡਰਾਉਣਗੀਆਂ। ਇਹੀ ਕਾਰਨ ਕਿ ਜਿਹੜੇ ਇੱਕ ਤੋਂ ਟੁੱਟ ਗਏ ਉਹਨਾਂ ਨੇ ਥਾਂ ਥਾਂ ਤੇ ਜਾ ਕੇ ਦਰਖਤਾਂ ਨੂੰ ਵੀ ਪੂਜਿਆ, ਪਸ਼ੂ ਪੰਛੀਆਂ ਨੂੰ ਵੀ ਪੂਜਿਆ, ਗ੍ਰਹਿ ਨਛੱਤਰਾਂ ਦੀ ਵੀ ਪੂਜਾ ਕੀਤੀ, ਪਰ ਰੁਕੇ ਅਜੇ ਵੀ ਨਹੀਂ ਉਹ, ਕਿਉਂਕਿ ਅੰਦਰ ਥਿਰਤਾ ਹੀ ਨਹੀਂ, ਅੰਦਰ ਟਿਕਾ ਹੀ ਨਹੀਂ, ਅੰਦਰ ਸੁੱਖ ਹੀ ਨਹੀਂ। ਉਹ ਕਹਿੰਦੇ ਨੇ ਸ਼ਾਇਦ ਇਸ ਤੋਂ ਅੱਗੇ ਕੁਝ ਹੋਰ ਹੈ। ਸਾਹਿਬ ਕਹਿੰਦੇ ਭਟਕਦਾ ਮਨ ਉਦੋਂ ਟਿਕੇਗਾ ਜਦੋਂ ਇੱਕ ਦੇ ਨਾਲ ਜੁੜਾਂਗੇ, ਜਦੋਂ ਇਹ ਸਮਝ ਆ ਜਾਵੇਗੀ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾ ਕਾ ਅੰਤਰਜਾਮੀ। ਕੋਟਾਨ ਕੋਟ ਸ਼ੁਕਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਇਸ ਸਥਾਨ ਦੇ ਸਮੁੱਚੇ ਸਟਾਫ, ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਦਾਸ ਨੂੰ ਸਮਾਂ ਦੇ ਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਕੱਲ੍ਹ ਨੂੰ ਇੱਕ ਹਾਜ਼ਰੀ ਹੋਰ ਹੈ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤੋਂ ਖਿਮਾ ਕਰ ਦੇਣਾ। ਸਤਿਗੁਰੂ ਜੀ ਸਾਡੇ ਸਾਰਿਆਂ ਦੇ ਸੀਸ 'ਤੇ ਮਿਹਰ ਭਰਿਆ ਹੱਥ ਰੱਖ ਕੇ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ ਕਹੋ ਨਾਨਕ, ਇਹ ਮੰਤਰ ਦ੍ਰਿੜਾਇਆ ਵਾਲੀਆਂ ਅਵਸਥਾਵਾਂ ਬਖਸ਼ਿਸ਼ ਕਰਨ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।